see a sign. ਉਹ ਸਿਰਫ ਚਿੰਨ੍ਹ ਵੇਖਣ ਨਹੀਂ ਆਉਂਦੀ, But they come to hear the voice behind the sign. ਪਰ ਇੱਕ ਅਸਲੀ ਭੇਡ ਉਸ ਚਿੰਨ੍ਹ ਦੇ ਪਿੱਛੇ ਜੋ ਆਵਾਜ਼ ਹੈ ਉਹ ਸੁਣਨ ਆਉਂਦੀ ਹੈ। This same fire ਔਰ ਉਹ ਜੋ ਅੱਗ ਦਾ ਖੰਭਾ ਹੈ, in the daytime was a cloud. ਇਹ ਅੱਗ ਦਾ ਖੰਭਾ ਦਿਨ ਦੇ ਵੇਲੇ ਬੱਦਲ ਸੀ, And in the night it was fire. ਔਰ ਰਾਤ ਨੂੰ ਇਹ ਅੱਗ ਬਣ ਜਾਂਦਾ ਸੀ। When was it seen? ਔਰ ਇਹ ਕਦੋਂ ਵੇਖਿਆ ਜਾਂਦਾ ਸੀ? In the time of Exodus. ਇਹ ਕੂਚ ਦੇ ਸਮੇਂ ਦਿਖਾਈ ਦਿੰਦਾ ਹੈ। In the day it was the cloud. ਦਿਨ ਦੇ ਵੇਲੇ ਬੱਦਲ, And in the night it was the fire. ਔਰ ਰਾਤ ਨੂੰ ਇਹ ਅੱਗ ਹੋ ਜਾਂਦਾ। Now when today it appears, ਔਰ ਅੱਜ ਇਹ ਕਿਵੇਂ ਪ੍ਰਗਟ ਹੋਇਆ? if that fire has come, ਔਰ ਇਹ ਅੱਗ ਆ ਚੁੱਕੀ ਹੈ, if that cloud has come, ਔਰ ਇਹ ਬੱਦਲ ਵੀ ਆ ਚੁੱਕਾ ਹੈ, then it means ਇਹਦਾ ਮਤਲਬ there's an exodus happening on this earth. ਹੁਣ ਇੱਕ ਕੂਚ ਹੋਣ ਜਾ ਰਿਹਾ ਹੈ। And there are people in an exodus. ਔਰ ਹੁਣ ਕੁਝ ਲੋਕ ਹਨ ਜੋ ਉਸ ਕੂਚ ਵਿੱਚ ਚਲੇ ਜਾਣਗੇ। So the sheep hear this voice. ਔਰ ਭੇਡ ਇਹ ਆਵਾਜ਼ ਸੁਣਦੀ ਹੈ। I just gave you one example. ਮੈਂ ਤੁਹਾਨੂੰ ਇੱਕ ਉਦਾਹਰਨ ਦੇਣਾ ਚਾਹੁੰਦਾ ਹਾਂ। There are many examples ਬਹੁਤ ਸਾਰੀਆਂ ਉਦਾਹਰਨਾਂ ਹਨ where something inside happens. ਜਦੋਂ ਅੰਦਰ ਕੁਝ ਹੁੰਦਾ ਹੈ, When that inside says, ਜਦੋਂ ਅੰਦਰੋਂ ਕੋਈ ਆਵਾਜ਼ ਆਉਂਦੀ ਹੈ this is God. ਕਿ ਇਹ ਖੁਦਾ ਹੈ। I'll give you an example. ਮੈਂ ਤੁਹਾਨੂੰ ਇੱਕ ਉਦਾਹਰਨ ਦੇਣਾ And then I'll ਚਾਹੁੰਦਾ move to Luke 17. ਔਰ ਫਿਰ ਮੈਂ ਲੂਕਾ 17 ਵਿੱਚ ਚਲਾ ਜਾਵਾਂਗਾ। One day after Jesus Christ was resurrected, ਔਰ ਜਦੋਂ ਯਿਸੂ ਮਸੀਹ ਜੀ ਉਠਿਆ ਔਰ ਸਵਰਗ ਵਿੱਚ ਉਠਾ ਲਿਆ ਗਿਆ। no, he was still on earth. ਓਕੇ ਜਦੋਂ ਯਿਸੂ ਮਸੀਹ ਮੁਰਦਿਆਂ ਚੋਂ ਜੀ ਉਠਿਆ, You find the disciples with Peter went to the Sea of Tiberias. ਔਰ ਤੁਸੀਂ ਦੇਖੋ ਕਿ ਪਤਰਸ ਔਰ ਬਾਕੀ ਚੇਲੇ ਤਿਬਰਿਆਸ ਦੀ ਝੀਲ ਉੱਤੇ ਚਲੇ ਗਏ। And whole night they fished. ਔਰ ਉਹ ਸਾਰੀ ਰਾਤ ਮੱਛੀਆਂ ਫੜਦੇ ਰਹੇ। And they could catch nothing. ਔਰ ਉਹਨਾਂ ਕੁਝ ਵੀ ਨਹੀਂ ਫੜਿਆ। Now I'll show you something. ਮੈਂ ਤੁਹਾਨੂੰ ਕੁਝ ਦਿਖਾਉਣਾ ਚਾਹੁੰਦਾ ਹਾਂ। It's early morning, maybe 3 or 4 o'clock. ਇਹ ਤੜਕੇ ਦਾ ਵੇਲਾ ਹੈ, ਹੋ ਸਕਦਾ ਹੈ 3 ਜਾਂ 4 ਦਾ ਸਮਾਂ ਹੋਵੇ। And they hear a voice from that fog and mist and darkness. ਔਰ ਉਹਨਾਂ ਨੇ ਇੱਕ ਹਨੇਰੇ ਦੇ ਵਿੱਚੋਂ ਆਵਾਜ਼ ਸੁਣੀ, Children, ਬੱਚੋ, have you got anything to eat? ਤੁਸੀਂ ਕੁਝ ਖਾਣ ਦੇ ਲਈ ਫੜਿਆ? Those disciples thought, ਕੁਝ ਚੇਲਿਆਂ ਨੇ ਸੋਚਿਆ customer has come. ਹੋ ਸਕਦਾ ਗਾਹਕ ਆ ਗਏ ਹਨ। Now we will go to the shore and they will ask for fish. ਔਰ ਹੁਣ ਦੇਖੋ ਅਸੀਂ ਕੰਢੇ ਤੇ ਜਾਣਾ ਤੇ ਗਾਹਕ ਆ ਕੇ ਸਾਨੂੰ ਮੱਛੀਆਂ ਪੁੱਛਣਗੇ। So they answered back, ਔਰ ਉਹਨਾਂ ਨੇ ਵਾਪਸ ਉੱਤਰ ਦਿੱਤਾ, no, we found nothing. ਉਹਨਾਂ ਨੇ ਕਿਹਾ ਨਹੀਂ ਅਸੀਂ ਕੁਝ ਨਹੀਂ ਫੜਿਆ। Now comes another voice. ਹੁਣ ਇੱਕ ਹੋਰ ਆਵਾਜ਼ ਆਈ, If you have not found anything, ਜੇਕਰ ਤੁਹਾਨੂੰ ਕੁਝ ਨਹੀਂ ਮਿਲਿਆ, now they have not seen him. ਹੁਣ ਅਸੀਂ ਉਹਨੂੰ ਨਹੀਂ ਵੇਖ ਰਹੇ ਜੇ। They have not seen him yet. ਉਹ ਉਹਨੂੰ ਨਹੀਂ ਵੇਖ ਪਾ They ਰਹੇ just heard a voice. ਜੇ ਉਹ ਸਿਰਫ ਆਵਾਜ਼ ਸੁਣ ਰਹੇ ਹਨ। That voice said, ਆਵਾਜ਼ ਨੇ ਕਿਹਾ, cast the net on the right side. ਆਵਾਜ਼ ਨੇ ਕਿਹਾ ਜਾਲ ਨੂੰ ਸੱਜੇ ਪਾਸੇ ਪਾ ਦਿਓ। Again Peter said, ਦੂਸਰੀ ਵਾਰ ਫਿਰ ਪਤਰਸ ਨੇ ਕਿਹਾ, we did this once before. ਅਸੀਂ ਇਹ ਪਹਿਲਾਂ ਵੀ ਕੀਤਾ ਸੀ, Let us do it again. ਚਲੋ ਹੁਣ ਫੇਰ ਕਰ ਲੈਂਦੇ ਆ। So they put the net. ਉਹਨਾਂ ਨੇ ਜਾਲ ਪਾ ਦਿੱਤਾ। And this time it's not coming out. ਪਰ ਇਸ ਵਾਰ ਜਾਲ ਬਾਹਰ ਨਹੀਂ ਆ ਰਿਹਾ। Now this thing had happened in their life before. ਇਹ ਕੰਮ ਉਹਨਾਂ ਦੀ ਜ਼ਿੰਦਗੀ 'ਚ ਪਹਿਲਾਂ ਵੀ ਹੋ ਚੁੱਕਾ ਸੀ। That was when they were converted. ਜਦੋਂ ਉਹ ਬਦਲੇ ਹੀ ਸਨ। But this time ਇਸ ਸਮੇਂ they are hearing the voice once more. ਇਸ ਵਾਰ ਉਹ ਦੂਸਰੀ ਵਾਰ ਆਵਾਜ਼ ਸੁਣ ਰਹੇ ਹਨ। And this time it is not for salvation. ਔਰ ਹੁਣ ਇਹ ਆਵਾਜ਼ ਮੁਕਤੀ ਦੇ ਲਈ ਨਹੀਂ ਹੈ। But this time it is to give a commission. ਇਸ ਸਮੇਂ ਇਹ ਆਵਾਜ਼ ਆਗਿਆ ਦੇਣ ਦੇ ਲਈ ਆਈ ਹੈ। Yes. God really bless you all. Amen. So you find this. ਤੁਸੀਂ ਦੇਖਦੇ ਹੋ When this sign happened,
ਇਹ ਚਿੰਨ ਕਦੋਂ ਹੋਇਆ? Read the Bible carefully. ਬਾਈਬਲ ਬੜੇ ਧਿਆਨ ਦੇ ਨਾਲ ਪੜੋ। John told Peter, ਯੋਹੰਨਾ ਨੇ ਪਤਰਸ ਨੂੰ ਦੱਸਿਆ, this is the Lord. ਇਹ ਪ੍ਰਭੂ ਹੈ। They have not seen him yet, ਉਹਨਾਂ ਨੇ ਅਜੇ ਉਹਨੂੰ ਵੇਖਿਆ ਨਹੀਂ ਹੈ, but by the sign, ਪਰ ਚਿੰਨ ਦੁਆਰਾ they knew ਉਹਨਾਂ ਜਾਣ ਲਿਆ only one man can do it. ਉਹਨਾਂ ਚਿੰਨ ਦੁਆਰਾ ਪਹਿਚਾਨ ਲਿਆ ਕਿ ਇੱਕੋ ਹੀ ਬੰਦਾ ਹੈ ਜੋ ਏਦਾਂ ਕਰ ਸਕਦਾ ਹੈ। By that sign, they recognized the person and his coming. ਚਿੰਨ ਦੇ ਦੁਆਰਾ ਉਹਨਾਂ ਨੇ ਵਿਅਕਤੀ ਅਤੇ ਉਹਦੀ ਆਮਦ ਨੂੰ ਪਹਿਚਾਨ ਲਿਆ। They knew this is Jesus. ਉਹ ਜਾਣ ਗਏ ਕਿ ਇਹ ਤੇ ਯੀਸ਼ੂ ਹੈ। Here are two disciples. Sit down, ਇੱਥੇ ਦੋ please. ਚੇਲੇ ਹਨ, ਬੈਠ ਜਾਓ। One is Cleopas, ਇੱਕ ਥਿਊਪਾਸ ਹੈ and Cleopas and his friend. ਔਰ ਥਿਊਪਾਸ ਅਤੇ ਉਹਦੇ ਦੋਸਤ ਕਿਉਪਾਸ ਅਤੇ ਉਹਦੇ ਦੋਸਤ They are walking on the way to Emmaus. ਔਰ ਉਹ ਇਮਾਉਸ ਦੀ ਰਾਹ ਤੇ ਜਾ ਰਹੇ ਸਨ They don't know that the Lord is risen. ਔਰ ਉਹ ਨਹੀਂ ਜਾਣਦੇ ਕਿ ਯਿਸੂ ਮਸੀਹ ਜੀ ਉੱਠਿਆ ਹੈ। No, they don't know it. ਉਹਨਾਂ ਨੂੰ ਕੋਈ ਪਤਾ ਨਹੀਂ। But now a stranger comes. ਪਰ ਇੱਕ ਅਜਨਬੀ ਉਹਨਾਂ ਦੇ ਕੋਲ ਆ ਗਿਆ He talks with them for the whole day. ਔਰ ਉਹ ਸਾਰਾ ਦਿਨ ਉਹਨਾਂ ਨਾਲ ਗੱਲਾਂ ਕਰਦਾ ਰਿਹਾ। Brother Branham said he had a 6-hour sermon on prophecy and prophecy. ਭਾਈ ਬ੍ਰਾਨਮ ਨੇ ਕਿਹਾ 6-7 ਘੰਟੇ ਉਹ ਉਹਨਾਂ ਨਾਲ ਭਵਿੱਖਬਾਣੀ ਹੀ ਕਰਦਾ ਰਿਹਾ। From 6-hour sermon they only heard on prophecies. 6-7 ਘੰਟੇ ਉਹਨਾਂ ਨੇ ਸਿਰਫ ਭਵਿੱਖਬਾਣੀਆਂ ਹੀ ਸੁਣੀਆਂ। They only heard what thus saith the Lord said. ਉਹ ਸਾਰਾ ਦਿਨ ਯਹੋਵਾ ਇੰਜ ਫਰਮਾਉਂਦਾ ਹੈ ਹੀ ਸੁਣਦੇ ਰਹੇ। But still they had a burning in their heart. ਪਰ ਫਿਰ ਵੀ ਉਹਨਾਂ ਦੇ ਹਿਰਦੇ ਤੇ ਬਲ ਰਹੇ ਸੀ। Oh yes, yes, this is wonderful. ਔਰ ਉਹ ਕਹਿ ਰਹੇ ਸੀ ਬਹੁਤ ਵਧੀਆ ਬਹੁਤ ਵਧੀਆ। So in the evening time ਪਰ ਸ਼ਾਮਾਂ ਦੇ ਵੇਲੇ they told him, ਉਹਨੇ ਉਹਨਾਂ ਨੂੰ ਕਿਹਾ, they invited him to their room. ਉਹਨਾਂ ਨੇ ਉਹਨੂੰ ਕਮਰੇ ਵਿੱਚ ਬੁਲਾ ਲਿਆ। No, we will not let you go. ਹੁਣ ਕਹਿੰਦੇ ਅਸੀਂ ਨਹੀਂ ਤੈਨੂੰ ਜਾਣ ਦੇਣਾ। We found you, now we will not let you go. ਅਸੀਂ ਤੈਨੂੰ ਜਾਣ ਨਹੀਂ ਦੇਣਾ, ਅਸੀਂ ਤੈਨੂੰ ਲੱਭ ਲਿਆ, ਹੁਣ ਜਾਣ You are a wonderful man. ਤੂੰ ਬੜਾ ਵਧੀਆ ਇਨਸਾਨ ਹੈ। In this case, ਇਸ ਸਮੇਂ ਦੇ ਵਿੱਚ they are seeing the person, ਉਹ ਸਿਰਫ ਇੱਕ ਵਿਅਕਤੀ ਨੂੰ ਵੇਖ ਰਹੇ ਹਨ। but they still don't know this is Jesus. ਉਹਨਾਂ ਨੂੰ ਹੁਣ ਤੱਕ ਅਜੇ ਨਹੀਂ ਪਤਾ ਕਿ ਇਹ ਤੇ ਯੀਸ਼ੂ ਹੀ ਹੈ। Because Jesus is known by a scriptural voice. ਕਿਉਂਕਿ ਯੀਸ਼ੂ ਮਸੀਹ ਲਿਖਤੀ ਆਵਾਜ਼ ਨਾਲ ਪਹਿਚਾਣਿਆ ਜਾਂਦਾ ਹੈ। Oh, hallelujah. Now I have to tell you something. ਮੈਂ ਕੁਝ ਤੁਹਾਨੂੰ ਦੱਸਣਾ ਚਾਹੁੰਦਾ ਹਾਂ। When they went in that room, ਜਦੋਂ ਕਮਰੇ ਵਿੱਚ ਚਲੇ ਗਏ in that evening time, ਸ਼ਾਮਾਂ ਦੇ ਵੇਲੇ the bread came, ਔਰ ਰੋਟੀ ਲਿਆਂਦੀ ਗਈ the table was spread. ਔਰ ਟੇਬਲ ਲਗਾ ਦਿੱਤਾ ਗਿਆ। Cleopas and his friend, ਕਿਉਪਾਸ ਅਤੇ ਉਹਦਾ ਦੋਸਤ who had heard the stranger for the whole day, ਔਰ ਜਿਨ੍ਹਾਂ ਨੇ ਇਸ ਅਜਨਬੀ ਨੂੰ ਸਾਰਾ ਦਿਨ ਸੁਣਿਆ ਹੈ, so they gave him honor. ਔਰ ਉਹ ਸ਼ਾਮ ਦੇ ਵੇਲੇ ਆ ਗਏ ਬੜੇ ਦੁਖੀ ਹੋਏ। They gave him honor. ਔਰ ਉਹਨਾਂ ਨੇ ਉਹਨੂੰ ਆਦਰ ਦਿੱਤਾ And said, you pray for ਔਰ the ਉਹਨਾਂ ਨੇ food. ਕਿਹਾ ਚਲੋ ਰੋਟੀ ਦੇ ਲਈ ਤੁਸੀਂ ਪ੍ਰਾਰਥਨਾ ਕਰੋ। So ਇਸ ਲਈ he took the bread, ਜੋ ਉਹਨੇ ਰੋਟੀ ਲਈ broke it. ਤੋੜੀ। And when the Bible says, ਬਾਈਬਲ ਆਖਦੀ ਹੈ when he broke the bread, ਜਦੋਂ ਉਹਨੇ ਰੋਟੀ ਨੂੰ ਤੋੜਿਆ their eyes were opened. ਜਦੋਂ ਉਹਨੇ ਰੋਟੀ ਨੂੰ ਤੋੜਿਆ ਇਹਨਾਂ ਦੀਆਂ ਅੱਖਾਂ ਖੁੱਲ ਗਈਆਂ। Because ਕਿਉਂਕਿ Brother Branham said, ਭਾਈ ਬ੍ਰਾਨਮ ਨੇ ਕਿਹਾ the way he broke that bread, ਜਿਸ ਤਰੀਕੇ ਨਾਲ ਉਹਨੇ ਰੋਟੀ ਤੋੜੀ they had seen it before. ਉਹਨਾਂ ਨੇ ਇਹ ਪਹਿਲਾਂ ਵੀ ਦੇਖਿਆ ਹੋਇਆ ਸੀ। They already had an experience before. ਇਹ ਤਜਰਬਾ ਉਹਨਾਂ ਦੇ ਕੋਲ ਪਹਿਲਾਂ ਵੀ ਸੀ। Now the second one ਇਹ ਦੂਸਰੀ ਵਾਰ ਹੈ will open their eyes ਜਦੋਂ ਉਹਨਾਂ ਦੀਆਂ ਅੱਖਾਂ ਖੁੱਲ ਗਈਆਂ and tell them ਔਰ ਉਹਨਾਂ ਨੂੰ ਦੱਸਿਆ that the 7th seal is open. ਦੂਸਰੀ ਵਾਰ ਜਦੋਂ ਉਹਨਾਂ ਦੀਆਂ ਅੱਖਾਂ ਖੋਲੀਆਂ ਗਈਆਂ ਉਹਨਾਂ ਨੂੰ ਦੱਸਿਆ ਗਿਆ ਕਿ 7ਵੀਂ ਮੋਹਰ ਖੁੱਲ ਗਈ ਹੈ। This Jesus ਇਹ ਯੀਸ਼ੂ who had to rise up ਜਿਹਨੂੰ ਕਿ ਜੀ ਉੱਠਣਾ ਪੈਣਾ ਸੀ। for the whole day, they said, ਸਾਰਾ ਦਿਨ ਉਹਦੇ ਨਾਲ ਉਹ ਗੱਲਾਂ ਕਰਦੇ ਰਹੇ। we heard
ਅਸੀਂ ਸੁਣਿਆ ਸੀ Some sisters were telling. ਕੁਝ ਭੈਣਾਂ ਕਹਿ ਰਹੀਆਂ ਸੀ A mighty angel had come. ਵੀ ਇੱਕ ਮਹਾਂਬਲੀ ਦੂਤ ਆਇਆ And he ਹੈ rolled away the stone. ਔਰ ਉਹਨੇ ਆ ਕੇ ਪੱਥਰ ਨੂੰ ਰੇੜ ਦਿੱਤਾ ਹੈ He broke that seal. ਔਰ ਉਸਨੇ ਉਹ ਮੋਹਰ ਨੂੰ ਤੋੜ ਦਿੱਤਾ ਹੈ Oh no, I don't know. ਅਸੀਂ ਨਹੀਂ ਜਾਣਦੇ ਸਾਨੂੰ It ਨਹੀਂ could ਪਤਾ be even stories. ਔਰ ਇਹ ਤਾਂ ਬੜੀ ਅਜੀਬ ਜੀ ਕਹਾਣੀ ਬਣੀ ਹੋਈ ਹੈ And the stranger said, yeah, fine, fine, go on. ਔਰ ਉਹ ਅਜਨਬੀ ਉਹਨਾਂ ਨੂੰ ਕਹਿ ਰਿਹਾ ਸੀ ਠੀਕ ਹੈ ਅੱਗੇ ਦੱਸੋ Very good. ਔਰ ਫਿਰ ਉਹ ਅੱਗੇ ਗਿਆ But in the evening time, ਪਰ ਸ਼ਾਮਾਂ ਦੇ ਵੇਲੇ when he broke that bread. ਜਦੋਂ ਉਹਨੇ ਰੋਟੀ ਨੂੰ ਤੋੜਿਆ Now Cleopas and his friend were genuine sheep. ਕਿਉਪਾਸ ਅਤੇ ਉਹਦਾ ਦੋਸਤ ਇੱਕ ਖਾਸ ਕਿਸਮ ਦੀ ਭੇਡ ਸੀ And when they saw him breaking that bread, ਜਦੋਂ ਉਹਨਾਂ ਨੇ ਉਹਨੂੰ ਰੋਟੀ ਤੋੜਦਿਆਂ ਵੇਖਿਆ Cleopas said, ਕਿਉਪਾਸ ਨੇ ਕਿਹਾ listen brother, ਭਾਈ ਸੁਣ ਲੈ ਮੇਰੀ ਗੱਲ I've seen this somewhere. ਮੈਂ ਪਹਿਲਾਂ ਵੀ ਵੇਖਿਆ ਹੈ I've seen this before. ਮੈਂ ਇਹ ਗੱਲ ਪਹਿਲਾਂ ਵੀ ਵੇਖੀ ਆ Suddenly they recalled, ਅਚਾਨਕ ਉਹਨਾਂ ਨੂੰ ਯਾਦ ਆਇਆ oh, this is Jesus. ਇਹ ਤੇ ਯਿਸੂ ਹੈ What happened? What happened? He disappeared. ਉਹ ਅਲੋਪ ਹੋ ਗਿਆ Went somewhere else. ਔਰ ਉਹ ਕਿਤੇ ਹੋਰ ਚਲਾ ਗਿਆ So the sheep see a scriptural sign and hear a voice. ਭੇਡ ਲਿਖਤੀ ਚਿੰਨ੍ਹ ਵੇਖਦੀ ਹੈ ਅਤੇ ਲਿਖਤੀ ਆਵਾਜ਼ ਸੁਣਦੀ ਹੈ Now what if that same God tonight would do the same thing he did 50 years back? ਸੁਣੋ ਕੀ ਹੋਵੇਗਾ ਜੇਕਰ ਉਹੀ ਖੁਦਾ ਜਿਸ ਨੇ ਅੱਜ ਤੋਂ 50 ਸਾਲ ਪਹਿਲਾਂ ਕੰਮ ਕੀਤਾ ਉਹੀ ਕੰਮ ਅੱਜ ਉਹ ਕਰ ਦੇਵੇ We heard ਅਸੀਂ ਸੁਣਿਆ ਹੈ that secrets of heart were discerned. ਕਿ ਹਿਰਦੇ ਦੇ ਖਿਆਲ ਬੁੱਝੇ ਗਏ And we heard it in cassettes so many times. ਅਸੀਂ ਇਹ ਕੈਸਟਾਂ ਵਿੱਚ ਸੁਣਿਆ ਹੈ But if ਪਰ somebody here, their heart gets discerned, ਅੱਜ ਵੀ ਇੱਥੇ ਜਿੰਨੇ ਹਨ ਇਹਨਾਂ ਦੇ ਦਿਲਾਂ ਦੇ ਖਿਆਲ ਵੀ ਬੁੱਝੇ ਜਾ ਸਕਦੇ ਹਨ then what does the sheep say? ਫਿਰ ਭੇਡ ਕੀ ਕਹਿੰਦੀ ਹੈ This is not Brother Ashish. ਜਦੋਂ ਅੱਜ ਦਿਲਾਂ ਦੇ ਖਿਆਲ ਬੁੱਝੇ ਜਾਂਦੇ ਹਨ ਤੇ ਭੇਡ ਕਹਿੰਦੀ ਹੈ ਇਹ ਭਾਈ ਆਸ਼ੀਸ਼ ਨਹੀਂ ਹੈ This is not Brother Robin. ਇਹ ਭਾਈ ਰੋਬਿਨ ਨਹੀਂ ਹੈ This is not Brother Bhupinder. ਇਹ ਭਾਈ ਭੁਪਿੰਦਰ ਨਹੀਂ ਹੈ This is Jesus. ਇਹ ਤੇ ਯਿਸੂ ਹੈ When they see that sign, ਜਦੋਂ ਉਹ ਚਿੰਨ੍ਹ ਵੇਖਦੀਆਂ ਹਨ and I am feeling very strong urgency to tell you tonight. ਐਕਸਕਿਊਜ਼ ਮੀ I'm feeling a very strong pull to tell you this tonight. ਅੱਜ ਮੈਂ ਬੜਾ ਖਿਚਾਵ ਫੀਲ ਕਰ ਰਿਹਾ ਹਾਂ ਇਹ ਚੀਜ਼ਾਂ ਤੁਹਾਨੂੰ ਦੱਸਣ ਦੇ ਲਈ To tell you, ਇਹ ਦੱਸਣ ਦੇ ਲਈ be tuned to see and hear a scriptural sign. ਇੱਕ ਸੁਰ ਵਿੱਚ ਆ ਜਾਓ ਉਸ ਲਿਖਤੀ ਚਿੰਨ੍ਹ ਨੂੰ ਵੇਖਣ ਦੇ ਲਈ When you see something similar happening, ਜਦੋਂ ਤੁਸੀਂ ਦੇਖਦੇ ਹੋ ਕਿ ਇੱਕੋ ਜਿਹਾ ਹੀ ਬਰਾਬਰ ਉਸੇ ਤਰ੍ਹਾਂ ਦਾ ਹੀ ਹੋ ਰਿਹਾ ਹੈ this is how God reveals himself. ਇਸੇ ਤਰ੍ਹਾਂ ਹੀ ਖੁਦਾ ਆਪਣੇ ਆਪ ਨੂੰ ਪ੍ਰਗਟ ਕਰਦਾ He ਹੈ has many ways. ਸਾਡੇ ਕੋਲ ਬਹੁਤ ਸਾਰੇ ਤਰੀਕੇ ਹਨ Suppose you find an angel comes here. ਮੰਨ ਲਓ ਕਿ ਅੱਜ ਇੱਥੇ ਇੱਕ ਦੂਤ ਖੜਾ ਹੈ Well, it could be Lucifer also. ਇਹ ਲੂਸੀਫਰ ਵੀ ਹੋ ਸਕਦਾ ਹੈ But let us hear that voice. ਪਰ ਅਸੀਂ ਉਸ ਆਵਾਜ਼ ਨੂੰ ਸੁਣਨਾ ਹੈ And that angel says, ਦੂਤ ਨੇ ਕਿਹਾ I have come to explain to you who you are. ਦੂਤ ਨੇ ਕਿਹਾ ਮੈਂ ਤਾਂ ਇਹ ਦੱਸਣ ਆਇਆ ਹਾਂ ਇਹ ਪ੍ਰਗਟ ਕਰਨ ਆਇਆ ਹਾਂ ਕਿ ਤੁਸੀਂ ਕੌਣ ਹੋ And you are in this scripture. ਤੇ ਦੂਤ ਤੁਹਾਨੂੰ ਕਹਿੰਦਾ ਹੈ ਕਿ ਤੁਸੀਂ ਇਸ ਵਚਨ ਦੇ ਵਿੱਚ ਹੋ This scripture is you. ਇਹ ਵਚਨ ਤੁਸੀਂ ਹੋ And when you see your name, ਔਰ ਜਦੋਂ ਤੁਸੀਂ ਆਪਣਾ ਨਾਮ ਇੱਥੇ ਵੇਖਦੇ ਹੋ you understand ਤੁਸੀਂ ਸਮਝ ਲੈਂਦੇ ਹੋ this was not Lucifer. ਇਹ ਲੂਸੀਫਰ ਨਹੀਂ ਹੈ This was the angel of the Lord. ਇਹ ਤੇ ਪ੍ਰਭੂ ਦਾ ਦੂਤ ਹੈ This is not Janus and Jambus.
ਇਹ ਜਨੇਸ ਅਤੇ ਜਮਰੇਸ ਨਹੀਂ ਹਨ। This is a messenger of God. ਇਹ ਖੁਦਾ ਦਾ ਸੰਦੇਸ਼ਵਾਹਕ ਹੈ। A prophet is always a sign. ਨਬੀ ਦੇ ਕੋਲ ਹਮੇਸ਼ਾ ਚਿੰਨ ਹੁੰਦਾ ਹੈ। Ezekiel was a sign. ਹਿਜ਼ਕੀਏਲ ਦੇ ਕੋਲ ਚਿੰਨ ਸੀ। Isaiah was a sign. ਜਸ਼ਾਇਆ ਦੇ ਕੋਲ ਚਿੰਨ ਸੀ। Jeremiah was a sign. ਜਰਮੀਆ ਦੇ ਕੋਲ ਚਿੰਨ ਸੀ। Brother Branham was a sign. ਵਿਲੀਅਮ ਬ੍ਰਾਨਮ ਦੇ ਕੋਲ ਚਿੰਨ ਸੀ। What happened in his life ਉਹਦੀ ਜ਼ਿੰਦਗੀ 'ਚ ਕੀ ਹੋਇਆ? was a sign for the sheep. ਉਹਦੇ ਕੋਲ ਭੇਡਾਂ ਦੇ ਲਈ ਚਿੰਨ ਸੀ। And the bride will read the voice behind that sign. ਔਰ ਦੁਲਹਨ ਜੋ ਚਿੰਨ ਦੇ ਪਿੱਛੇ ਆਵਾਜ਼ ਹੈ ਉਹਨੂੰ ਪੜ੍ਹ ਲੈਂਦੀ ਹੈ। In the message voice of the sign, Brother Branham said, ਭਾਈ ਬ੍ਰਾਨਮ ਨੇ ਚਿੰਨ ਕੀ ਆਵਾਜ਼ ਸੰਦੇਸ਼ ਵਿੱਚ ਕਿਹਾ, Malachi 4 was the sign. ਮਲਾਕੀ 4 ਇੱਕ ਚਿੰਨ ਹੈ। But Revelations 10:7 is the voice behind the sign. ਪ੍ਰਕਾਸ਼ਿਤ ਵਾਕਿਆ 10:7 ਚਿੰਨ ਦੇ ਪਿੱਛੇ ਆਵਾਜ਼ ਹੈ। What does 10:7 say? ਔਰ 10:7 ਵਿੱਚ ਕੀ ਕਿਹਾ ਗਿਆ? In the days of the sign. No. In the days of the voice of the seventh angel. ਪ੍ਰਕਾਸ਼ਿਤ ਵਾਕਿਆ 10:7 ਵਿੱਚ ਕੀ ਲਿਖਿਆ? 7ਵੇਂ ਦੂਤ ਦੀ ਆਵਾਜ਼ ਦੇ ਦਿਨੀ ਜਾਂ ਉਹ ਤੁਰੀ ਵਜਾਵੇਗਾ। And the sheep will hear that voice. ਤੇ ਭੇਡਾਂ ਉਹ ਆਵਾਜ਼ ਨੂੰ ਸੁਣ ਲੈਣਗੀਆਂ। Hallelujah. ਹਾਲੇਲੂਇਆ। Now suppose there's a meeting going on. ਆਓ ਅਸੀਂ ਇਸ ਮੀਟਿੰਗ ਨੂੰ ਅੱਗੇ ਲੈ ਕੇ ਚੱਲੀਏ। Suppose there's a meeting going on. ਔਰ ਮੰਨ ਲਓ ਕਿ ਇੱਕ ਮੀਟਿੰਗ ਚੱਲ ਰਹੀ ਹੈ। A preacher is preaching. ਔਰ ਇੱਕ ਪ੍ਰਚਾਰਕ ਪ੍ਰਚਾਰ ਕਰ ਰਿਹਾ ਹੈ। Nobody is listening to him. ਕੋਈ ਵੀ ਉਹਨੂੰ ਸੁਣ ਨਹੀਂ ਰਿਹਾ। Everybody picks up their bag and go. ਔਰ ਹਰੇਕ ਆਪਣਾ ਬੈਗ ਉਠਾਉਂਦਾ ਤੇ ਚਲਾ ਜਾਂਦਾ। It's a hard day. ਇਹ ਬੜਾ ਔਖਾ ਦਿਨ ਹੈ। And when everybody is passing their comments on the message. When everybody is passing their comments on the message. ਔਰ ਹਰੇਕ ਸੰਦੇਸ਼ ਦੇ ਉੱਤੇ ਆਪਣਾ ਆਪਣਾ ਕਮੈਂਟ ਦੇ ਰਿਹਾ ਹੈ। Suddenly a young boy comes. ਅਚਾਨਕ ਇੱਕ ਜਵਾਨ ਲੜਕਾ ਆਉਂਦਾ ਹੈ। And say, brother, ਉਹ ਕਹਿੰਦਾ ਭਾਈ ਜੀ what you preached, ਤੁਸੀਂ ਪ੍ਰਚਾਰ ਕਰੋ। what you preached is the thunders. ਜੋ ਤੂੰ ਪ੍ਰਚਾਰ ਕਰਦਾ ਹੈ ਉਹ ਗਰਜਨ ਹੈ। What you preached ਜੋ ਤੂੰ ਪ੍ਰਚਾਰ ਕਰਦਾ ਹੈ is Revelations 23. ਇੱਕ ਜਵਾਨ ਭਾਈ ਆਇਆ, ਉਸਨੇ ਇਹਨੂੰ ਕਿਹਾ ਭਾਈ ਬ੍ਰਾਨਮ ਜੋ ਤੂੰ ਪ੍ਰਚਾਰ ਕਰਦਾ ਹੈ ਇਹ ਪ੍ਰਕਾਸ਼ਿਤ ਵਾਕਿਆ 23ਵਾਂ ਅਧਿਆਇ ਹੈ। Now, ਹਾਂ if this happens again, ਜੇਕਰ ਇਹ ਫੇਰ ਹੋਵੇ people don't accept. ਲੋਕ ਨਹੀਂ ਮੰਨਣਗੇ। But a young boy comes. ਪਰ ਇੱਕ ਜਵਾਨ ਆਉਂਦਾ ਹੈ। Young generation.